वाहिगुरू जी का खालसा वाहिगुरू जी की फतेह। सारिਆਂ ਨੂੰ ਸਤਿ ਸ਼੍ਰੀ ਅਕਾਲ। मैं बीना ਸਾਡੇ चैनल ਤੇ ਤੁਹਾਡਾ ਸਾਰਿਆਂ ਦਾ ਸਵਾਗਤ करदी हाँ। ਅੱਜ ਅਸੀਂ ਤੁਹਾਡੇ ਨਾਲ ਗਜਰੇਲੇ ਦੀ ਰੈਸਪੀ ਸ਼ੇਅਰ ਕਰਾਂਗੇ। ਅੱਜ ਆਪਾਂ ਗਜਰੇਲਾ ਬਣਾਈਏ। ਗਜਰੇਲਾ ਬਣਾਉਣ ਵਾਸਤੇ ਆਪਾਂ 2 ਕਿਲੋ ਗਾਜਰਾਂ ਲਈਆਂ, ਘਿਓ ਲਿਆ, ਸੁੱਕਾ ਦੁੱਧ, ਕਰੀਮ, ਸ਼ੂਗਰ, ਇਹ ਆਪਾਂ ਮੇਵੇ ਲਏ ਆ ड्राई फ्रूट ਤੇ ਇਹ ਇਲਾਇਚੀ ਪਾਊਡਰ ਹੈ, एक कलर ले आया। ये ऑप्शनल वा तुहाडे ते तुसीं पा भी सकदे नहीं। हाँ जी, आपां सब तो पहला गाजरां नूं कद्दूकस करांगे सारियां नूं। हाँ जी, अपनी गाजर हम रेडी करना। आप कद्दूकस कर लिया है। हुण आप इन्हां गैस ऑन करांगे। हुण आप इन्हां बोल पावांगे, होर कुछ नहीं पाउणा। पहला गाजरां नूं आपां रिन्नना है। हाँ जी, हुण आपां इन्हां 20 मिनट वास्ते चंगी तरह कुक करांगे। पहला अपना गैस हाई फ्लेम ते होना है। जदों गर्म हो गया चंगी तरह गाजरां सारा कुछ, फिर मीडियम कर लेना आपां। बिना 20 मिनट विच अपनी रेडी हो गई है। हुण आपां इस पैन विच ਜਿਹੜਾ ਇਹਦੇ ਲਈ ਮਾਵਾ ਤਿਆਰ ਕਰਨਾ ਆ, ਖੋਆ ਤਿਆਰ ਕਰਨਾ ਆ, ਉਹਦੇ ਵਿੱਚ ਬਣਾਵਾਂਗੇ ਪਹਿਲਾਂ। ਉਦੋਂ ਤੱਕ ਆਪਣੀ ਗਾਜਰਾਂ ਵੀ ਇੱਧਰ ਬਣਦੀਆਂ। ਦੂਸਰੇ ਚੁੱਲ੍ਹੇ ਤੇ ਆਪਾਂ ਰੱਖ ਦਿੰਦੇ ਕਰੀਮ ਪਾ ਕੇ ਮਾਵਾ ਬਣਾਉਣਾ। ਆਪਾਂ ਪਹਿਲਾਂ 1 ਕੱਪ ਦੇ ਕਰੀਬ ਕਰੀਮ ਪਾਉਣਾ ਆ। ਇਹਨੂੰ ਹਿਲਾਉਂਦੇ ਰਹਿਣਾ ਆ। ਹੁਣ ਆਪਾਂ ਇਹਦੇ ਵਿੱਚ ਸੁੱਕਾ ਮਿਲਕ ਪਾਊਡਰ ਪਾਵਾਂਗੇ। ਆਪਾਂ ਮਿਲਕ ਪਾਊਡਰ ਜਿਹੜਾ ਆ ਕਰੀਮ ਵਿੱਚ ਥੋੜਾ ਥੋੜਾ ਪਾ ਕੇ ਮਿਲਾਉਣਾ ਆ। ਇੱਕੋ ਵਾਰੀ ਨਹੀਂ ਸਾਰਾ ਪਾਉਣਾ, ਫਿਰ ਉਹਦੀਆਂ ਗੁਟਲੀਆਂ ਬਣ ਜਾਣੀਆਂ ਆ। ਹਾਂਜੀ, ਦੇਖੋ ਆਪਾਂ ਇਹਨਾਂ ਨੂੰ ਸ਼ੇਰਾ ਦਿੰਦੇ ਰਹਿਣਾ ਆ। ਇਹਨਾਂ ਨੂੰ ਥੱਲੇ ਨਹੀਂ ਲੱਗਣ ਦੇਣਾ ਹੈਗਾ। फिर अपना खोआ तैयार होना है। हाँ जी, मैंने लगता 10 मिनट में बनूगा ये। हाँ जी, देखो हुण आपां जिहड़ा खोआ बनाया सीगा बिल्कुल रेडी है अपना खोआ। देख लो, स्लो ते आपां इहनूं सारा रेडी कीता है। फ्लेम बिल्कुल स्लो रखिया सी। अपने ये 10-15 मिनट लगे ने इन्हां नूं। ਇਹਦੇ ਵਿੱਚ ਆਪਾਂ 2 ਕੱਪ ਸੁੱਕਾ ਦੁੱਧ ਯੂਜ਼ ਕੀਤਾ, 1 ਕੱਪ ਕਰੀਮ ਦਾ। ਜਿੰਨਾ ਤੁਹਾਡੇ ਕੋਲ ਹੋਣਾ ਹੈ ਗਾਜਰ ਦੇ ਹਿਸਾਬ ਨਾਲ ਤੁਸੀਂ ਆਪਣੇ ਆਪ ਮੇਜਰ ਕਰ ਸਕਦੇ ਆ। ਹੁਣ ਦੇਖ ਲਓ ਆਪਣਾ ਖੋਆ ਬਣ ਕੇ ਬਿਲਕੁਲ ਤਿਆਰ ਹੋ बताओ जी। हाँ, आर भी हो गया है। ठीक है जी, हुण आपां गाजर रेडी करांगे। हाँ जी, देखो जी, हुण अपनी गाजरां रेडी है। इन्हां विच पानी है नहीं गा।
ਹੁਣ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਘਿਓ ਮੈਨੂੰ 1 ਕੱਪ ਦੇ ਕਰੀਬ ਪੈ ਜਾਣਾ ਆ। ਆਪਾਂ ਪਿਓਰ ਦੇਸੀ ਘਿਓ ਪਾਇਆ ਆ। ਹੁਣ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਜਿਹੜਾ ਪਿਆ ਸੀਗਾ ਉਹ ਵੀ ਪਾ ਦੇਣਾ ਆ, ਤੇ ਆ ਡਰਾਈ ਫਰੂਟ ਜਿਹੜਾ ਆ ਬਾਅਦ 'ਚ ਪਾਵਾਂਗੇ, ਜਿੰਨੇ ਡਰਾਈ ਆ ਕਾਜੂ ਬਦਾਮ ਪਏ ਆ। ਇਹਨੂੰ ਥੋੜਾ 5 ਮਿੰਟ ਛੇੜਾ ਦੇਵਾਂਗੇ, ਫਿਰ ਬਾਅਦ ਵਿੱਚ ਪਾਵਾਂਗੇ ਡਰਾਈ ਫਰੂਟ ਤੇ ਸ਼ੂਗਰ। ਆ ਦੇਖੋ ਹਾਂ ਜਿੰਨੇ ਆਪਾਂ ਇੱਥੇ ਮੇਵੇ ਰੱਖੇ ਸੀ ਰਲਾ ਕੇ, ਇਹ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ। ਹਾਂਜੀ, ਤੁਸੀਂ ਇਹਨੂੰ ਹਿਲਾਉਂਦੇ ਰਹਿਣਾ ਹੈ, ਥੱਲੇ ਨਾ ਲੱਗੇ। 10 ਮਿੰਟ ਤੱਕ ਰੁਕਣਾ ਨਹੀਂ ਹੈਗਾ, ਵਿੱਚ ਵਿੱਚ ਹਿਲਾਉਂਦੇ ਰਹਿਣਾ, ਚੈੱਕ ਕਰਦੇ ਰਹਿਣਾ ਹੈ। ਹਾਂਜੀ, ਹੁਣ ਆਪਾਂ ਇਹ ਕਲਰ ਥੋੜਾ ਵਿੱਚ ਪਾਵਾਂਗੇ 2-3 ਡ੍ਰੌਪ ਦੇ ਹਿਸਾਬ ਨਾਲ। मिक्स करेंगे। ਤੁਸੀਂ ਜੇ ਇਹਦੇ ਵਿੱਚ ਹੋਰ ਡਰਾਈ ਫਰੂਟ ਵੀ ਪਾਉਣਾ ਚਾਹੁੰਦੇ ਆ, ਐਕਸਟਰਾ ਵੀ ਪਾ ਸਕਦੇ, ਜਿਹੜੇ ਤੁਹਾਨੂੰ ਪਸੰਦ ਹੋਣ। ਸਾਡੇ ਕੋਲ ਇਹ ਵਾਲੇ ਸੀਗੇ, ਅਸੀਂ ਇਹ ਪਾਏ ਆ। ਸੌਗੀ ਪਾਈ ਆ, ਕਾਜੂ ਪਾਏ ਆ, ਬਦਾਮ ਪਾਏ ਆ, ਤੇ ਚੈਰੀ ਆ ਡਰਾਈ ਫਰੂਟ ਸੀਗਾ ਉਹ ਪਾਇਆ। ਤੁਸੀਂ ਜੋ ਵੀ ਆਪਣੇ ਪਸੰਦ ਦੇ ਮੁਤਾਬਕ ਪਾਉਣਾ ਚਾਹੁੰਦੇ ਆ ਉਹ ਪਾ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਸ਼ੂਗਰ ਪਾਵਾਂਗੇ 1 ਕੱਪ ਦੇ ਕਰੀਬ। ਹੁਣ ਆਪਾਂ ਇਹਨੂੰ ਛੇੜਾ ਦੇਵਾਂਗੇ। ਹਾਂਜੀ, ਦੇਖੋ ਆਪਣਾ ਗਜਰੇਲਾ ਬਣ ਕੇ ਰੈਡੀ ਹੈ। ਹੁਣ ਦੇਖੋ ਘਿਓ ਵੀ ਨਹੀਂ ਛੱਡ ਦਿੱਤਾ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਖੋਆ ਬਣਾਇਆ ਸੀ ਉਹ ਮਿਕਸ ਕਰਾਂਗੇ। ਡਰਾਈ ਆ ਦੇਖੋ। ਹੁਣ ਆਪਾਂ ਇਹਨੂੰ ਭੋਰ ਦਿਆਂਗੇ ਇਹਦੇ ਵਿੱਚ। गैस बंद हो अपना। हाँ जी, देखो जी खोआ पा दिता आप हुण अपना गजरेला खाण वास्ते बिल्कुल तैयार वा। लो जी, हुण आप प्लेट में पावांगे सर्व करने वास्ते। हेलो जी, गजरेला बन के बिल्कुल तैयार है। हाँ जी, देखो जी अपना गजरेला बन के हम बिल्कुल रेडी है, खाने वास्ते तैयार है। थैंक यू तुहाडा बहुत बहुत सानू सहयोग दिता, ते साडे चैनल नू लाइक शेयर सबसक्राइब जरूर करना। वाहिगुरू जी का खालसा, वाहिगुरू जी की फतेह। सत श्री अकाल।